ਸਤਿ ਸ਼੍ਰੀ ਅਕਾਲ। ਕੈਨੇਡਾ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਿੰਦਰ ਸਿੰਘ ਸਵਾਗਤ ਕਰਦਾ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਉੱਤੇ ਫਿਰ ਸਾਧਿਆ ਨਿਸ਼ਾਨਾ, ਕਿਹਾ ਸਰਹੱਦ ਉੱਤੇ ਲੋਕ ਕਰਦੇ ਹਨ ਵੋਟਾਂ ਦੀ ਤਸਕਰੀ। ਕੈਨੇਡਾ ਦੇ ਸੂਬੇ ਸਸਕੈਚੇਵਾਨ ਦੇ ਵਿੱਚ ਹਾਕੀ ਖਿਡਾਰੀਆਂ ਦੀ ਬੱਸ ਦੀ ਟੱਕਰ ਸੈਮੀ ਟਰੱਕ ਨਾਲ ਹੋਣ ਦਾ ਮਾਮਲਾ, ਘਟਨਾ ਨੂੰ ਯਾਦ ਕਰਦਿਆਂ ਹੋਇਆਂ ਪੀੜਤ ਲਾਸ ਵੇਗਾਸ ਦੇ ਵਿੱਚ ਰੱਖੇ ਪ੍ਰੋਗਰਾਮ ਅੰਦਰ ਹੋਏ ਸ਼ਾਮਲ। ਯੂਨੀਵਰਸਿਟੀ ਆਫ ਗੁਏਲਫ ਦੀਆਂ ਸਾਰੀਆਂ ਮਹਿਲਾ ਫੈਕਲਟੀ ਮੈਂਬਰਸ ਦੀ ਤਨਖਾਹ ਦੇ ਵਿੱਚ ਕੀਤਾ ਗਿਆ ਵਾਧਾ, ਸੈਂਕੜੇ ਔਰਤਾਂ ਨੂੰ ਮਿਲੇਗਾ ਲਾਭ। ਅਮਰੀਕਾ ਵੱਲੋਂ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਪਰਿਸ਼ਦ ਵਿੱਚੋਂ ਬਾਹਰ ਹੋਣ ਉੱਤੇ ਸੰਯੁਕਤ ਰਾਸ਼ਟਰ ਨੇ ਪ੍ਰਗਟਾਈ ਚਿੰਤਾ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਕੈਨੇਡੀਅਨ ਧਾਤੂਆਂ ਉੱਤੇ ਟੈਰਿਫ ਲਗਾਉਣ ਤੋਂ ਬਾਅਦ ਡੋਨਾਲਡ ਟਰੰਪ ਨੇ ਅੱਜ ਅਮਰੀਕਾ ਦੇ ਉੱਤਰੀ ਗੁਆਂਢੀ ਦੇਸ਼ ਕੈਨੇਡਾ ਉੱਤੇ ਫਿਰ ਤੋਂ ਨਿਸ਼ਾਨਾ ਵਿੰਨ੍ਹਿਆ ਹੈ। ਟਰੰਪ ਨੇ ਦਾਅਵਾ ਕੀਤਾ ਹੈ ਕਿ ਕੈਨੇਡੀਅਨ ਨਾਗਰਿਕ ਸਰਹੱਦ ਉੱਤੇ ਸ਼ੂਜ਼ ਦੀ ਤਸਕਰੀ ਕਰ ਰਹੇ ਨੇ। ਟਰੰਪ ਨੇ ਆਪਣੇ ਇਸ ਕਦਮ ਨਾਲ ਕੈਨੇਡਾ ਨੂੰ ਨਾਰਾਜ਼ ਕਰ ਦਿੱਤਾ ਹੈ। ਟਰੰਪ ਇੱਕ ਨਵੇਂ ਦੋ-ਪੱਖੀ ਵਪਾਰ ਸਮਝੌਤੇ ਦੇ ਪੱਖ ਦੇ ਵਿੱਚ ਉੱਤਰੀ ਅਮਰੀਕੀ ਮੁਕਤ ਵਪਾਰ ਸਮਝੌਤੇ ਨੂੰ ਰੱਦ ਕਰਨਾ ਚਾਹੁੰਦੇ ਨੇ। ਉਹਨਾਂ ਨੇ ਅੱਜ ਇੱਕ ਭਾਸ਼ਣ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਰੋਜ਼ਾਨਾ ਦੀਆਂ ਵਸਤਾਂ ਉੱਤੇ ਟੈਰਿਫ ਇੰਨਾ ਜ਼ਿਆਦਾ ਹੈ ਕਿ ਲੋਕਾਂ ਨੂੰ ਇਨ੍ਹਾਂ ਵਸਤਾਂ ਨੂੰ ਲੈਣ ਲਈ ਤਸਕਰੀ ਕਰਨੀ ਪੈਂਦੀ ਹੈ। ਜ਼ਿਕਰਯੋਗ ਹੈ ਕਿ ਹਾਲ ਹੀ ਦੇ ਵਿੱਚ ਕੈਨੇਡਾ ਦੇ ਵਿੱਚ ਹੋਇਆ G7 ਦੇਸ਼ਾਂ ਦਾ 2 ਦਿਨਾਂ ਸਿਖਰ ਸੰਮੇਲਨ ਵੱਡੇ ਵਿਵਾਦ ਦੀ ਥਾਂ ਬਣ ਗਿਆ ਸੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਟੈਰਿਫ ਦੇ ਮਸਲੇ ਉੱਤੇ ਆਮੋ ਸਾਹਮਣੇ ਆ ਗਏ ਸਨ। ਇਸ ਲੜਾਈ ਦੇ ਵਿੱਚ ਟਰੰਪ ਨੇ ਟਰੂਡੋ ਨੂੰ ਬੇਈਮਾਨ ਅਤੇ ਕਮਜ਼ੋਰ ਤੱਕ ਆਖ ਦਿੱਤਾ ਸੀ। 2 days ago in a major newspaper, talking about people living in Canada coming into the United States and smuggling things back into Canada because the tariffs are so massive. The tariffs to get common items back into Canada are so high that they have to smuggle them in. They buy shoes and they wear them. They scuff them up. They make them sound old or look old. No, we're treated horribly. Dairy, 275% tariff. So basically that's a barrier without saying it's a barrier. And I told them if they don't change their ways, so we have a tremendous deficit. People say, well, there's really not that much of a deficit. Well, they're not including two things, energy and timber. And those are the two big things when it comes to Canada. Now, we have to change our ways. We can no longer be the stupid country. We want to be the smart country. ਕੈਨੇਡਾ ਦੇ ਸੂਬੇ ਸਸਕੈਚੇਵਾਨ ਦੇ ਵਿੱਚ ਬੀਤੀ 6 ਅਪ੍ਰੈਲ 2018 ਨੂੰ ਹਾਕੀ ਖਿਡਾਰੀਆਂ ਦੀ ਬੱਸ ਦੀ ਟੱਕਰ ਸੈਮੀ ਟਰੱਕ ਨਾਲ ਹੋ ਗਈ ਸੀ। ਇਸ ਬੱਸ ਹਾਦਸੇ ਦੇ ਵਿੱਚ 16 ਖਿਡਾਰੀਆਂ ਦੀ ਮੌਤ ਹੋਈ ਸੀ ਅਤੇ 13 ਹੋਰ ਜ਼ਖਮੀ ਹੋਏ ਸਨ। ਹੁਮਬੋਲਟ ਬ੍ਰੋਨਕੋਸ ਆਈਸ ਜੂਨੀਅਰ ਹਾਕੀ ਟੀਮ ਦੇ ਖਿਡਾਰੀਆਂ ਨਾਲ ਵਾਪਰੀ ਇਸ ਤਰਾਸਦੀ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਮਿਲੀਅਨ ਕੈਨੇਡੀਅਨ ਲੋਕਾਂ ਵਿੱਚ ਇਸ ਹਾਦਸੇ ਕਾਰਨ ਅੱਜ ਵੀ ਉਦਾਸੀ ਹੈ। ਹਾਦਸੇ ਵਿੱਚ ਮਾਰੇ ਗਏ ਖਿਡਾਰੀਆਂ ਦੇ ਮਾਪਿਆਂ ਨੇ ਭਾਵੇਂ ਆਪਣੇ ਪੁੱਤਾਂ ਦਾ ਸੰਸਕਾਰ ਕਰ ਦਿੱਤਾ ਹੈ, ਪਰ ਜੋ ਦਰਦ ਪਿੱਛੇ ਰਹਿ ਗਿਆ ਉਸ ਨੂੰ ਯਾਦ ਕਰਕੇ ਪਰਿਵਾਰ ਅਤੇ ਦੋਸਤ ਡੂੰਘੇ ਦੁੱਖ ਦੇ ਵਿੱਚ ਹਨ। ਇਸੇ ਘਟਨਾ ਨੂੰ ਯਾਦ ਕਰਦਿਆਂ ਹੋਇਆਂ ਮੰਗਲਵਾਰ ਨੂੰ ਲਾਸ ਵੇਗਾਸ ਦੇ ਵਿੱਚ ਪੀੜਤ ਸ਼ਾਮਲ ਹੋਏ ਅਤੇ ਆਪਣੇ ਦੁੱਖ ਦਾ ਇਜ਼ਹਾਰ ਕੀਤਾ। The Broncos and the NHLPA and the players involved to hold an event on August 24th. It'll be multifaceted. We have obviously a Cup winner, recently Cup winner Chandler Stevenson, who unheard of. Usually, you know, before you win the Cup, you don't even say the word Stanley Cup, but he actually at the start of playoffs, you know, told a lot of people about how he wanted to take the Cup to Humboldt if he won. He's a Saskatoon native. And, you know, so I was cheering for him, obviously, for that reason alone. And lo and behold, he won. And Chandler's going to have a day in Humboldt with the Cup on August 24th, which will go hand in hand with our event where we're going to have some NHL players come into the town of Humboldt and have an on-ice component as well with the Broncos players for next season. I know the Humboldt Broncos are organizing next year's season. So we hope to kick off a new year of Broncos hockey with the NHL and NHLPA. Piggybacking off what Andrew said, you know, players like Chandler Stevenson and you know, Braden Shen specifically, we've had several others reach out looking to support any way they can, and they're excited and to do so. You know, so many of them have been touched by this. We've lived this life.
we've spent those hours on buses, developed those relationships with teammates, and you have that understanding, so it really hits home. And then, what do we do in the hockey community? We come together, and that's what our guys are going to do. ਯੂਨੀਵਰਸਿਟੀ ਆਫ ਗੁਏਲਫ ਦੀਆਂ ਸਾਰੀਆਂ ਮਹਿਲਾ ਫੈਕਲਟੀ ਮੈਂਬਰਸ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ। ਆਪਣੇ ਪੁਰਸ਼ ਕੁਲੀਗਸ ਦੇ ਮੁਕਾਬਲੇ ਘੱਟ ਤਨਖਾਹਾਂ ਲੈ ਰਹੀਆਂ ਇਹਨਾਂ ਮਹਿਲਾ ਮੈਂਬਰਾਂ ਦੀ ਤਨਖਾਹ ਦੇ ਮੁਲਾਂਕਣ ਤੋਂ ਬਾਅਦ ਉਹਨਾਂ ਦੀ ਤਨਖਾਹ ਵਧਾਈ ਗਈ ਹੈ। ਓਨਟਾਰੀਓ ਯੂਨੀਵਰਸਿਟੀ ਦੀ ਮੁਲਾਜ਼ਮ ਸ਼ਾਰਲੈਂਟ ਯੇਟਸ ਨੇ ਆਖਿਆ ਹੈ ਕਿ ਪਿਛਲੇ ਸਾਲ ਸ਼ੁਰੂ ਦੇ ਵਿੱਚ ਕੀਤੀ ਗਈ ਤਨਖਾਹ ਦੇ ਮੁਲਾਂਕਣ ਤੋਂ ਬਾਅਦ ਇਹ ਸਹੀ ਪਾਇਆ ਗਿਆ ਹੈ ਕਿ ਮਹਿਲਾ ਫੈਕਲਟੀ ਮੈਂਬਰਾਂ ਨੂੰ ਪੁਰਸ਼ਾਂ ਦੇ ਬਰਾਬਰ ਤਨਖਾਹ ਨਹੀਂ ਮਿਲਦੀ। ਇਸ ਮਗਰੋਂ ਹੀ ਤਨਖਾਹ ਦੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਗਿਆ ਹੈ। ਹਰੇਕ ਮਹਿਲਾ ਫੈਕਲਟੀ ਮੈਂਬਰ ਨੂੰ $2050 ਦਾ ਵਾਧਾ ਦਿੱਤਾ ਗਿਆ ਹੈ। ਇਸ ਵਰਗ ਦੇ ਵਿੱਚ 300 ਦੇ ਕਰੀਬ ਮਹਿਲਾ ਮੈਂਬਰ ਆਉਂਦੀਆਂ ਨੇ। ਯੇਟਸ ਨੇ ਆਖਿਆ ਹੈ ਕਿ ਉਹਨਾਂ ਲਈ ਇਹ ਬਹੁਤ ਜ਼ਰੂਰੀ ਹੈ ਕਿ ਇੱਕੋ ਨੌਕਰੀ ਕਰਨ ਵਾਲਿਆਂ ਦੀਆਂ ਤਨਖਾਹਾਂ ਵੀ ਬਰਾਬਰ ਹੋਣੀਆਂ ਚਾਹੀਦੀਆਂ ਨੇ। ਇਹ ਗਲਤੀ ਸੁਧਾਰਨ ਦੀ ਉਹਨਾਂ ਨੂੰ ਕਾਫੀ ਖੁਸ਼ੀ ਹੈ। ਤਨਖਾਹਾਂ ਦੇ ਵਿੱਚ ਇਹ ਵਾਧਾ 1 ਜੂਨ ਤੋਂ ਸ਼ੁਰੂ ਹੋ ਗਿਆ ਹੈ, ਪਰ ਫੈਕਲਟੀ ਨੂੰ ਇਸ ਬਾਰੇ ਮੰਗਲਵਾਰ ਨੂੰ ਪਤਾ ਲੱਗਿਆ। ਵੈਸਟਜੈਟ 에ਅਰਲਾਈਨਸ ਵੱਲੋਂ ਸਸਤਾ ਸਫ਼ਰ ਕਰਨ ਦੀ ਭਾਲ ਕਰਨ ਵਾਲਿਆਂ ਲਈ ਇੱਕ ਹੋਰ ਕਿਫਾਇਤੀ 에ਅਰਲਾਈਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਮੁਕਾਬਲੇਬਾਜ਼ੀ ਦੇ ਇਸ ਦੌਰ ਦੇ ਵਿੱਚ ਗ੍ਰਾਹਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦਾ ਕੋਈ ਵੀ ਮੌਕਾ ਕੰਪਨੀ ਹੱਥੋਂ ਨਹੀਂ ਜਾਣ ਦੇਣਾ ਚਾਹੁੰਦੀਆਂ। ਵੈਸਟਜੈਟ 에ਅਰਲਾਈਨਸ ਦੀ ਹੀ ਇੱਕ ਹੋਰ ਬ੍ਰਾਂਚ ਸਬੂਪ ਆਪਣੇ ਗੁਲਾਬੀ ਅਤੇ ਚਿੱਟੇ ਰੰਗ ਦੇ ਜਹਾਜ਼ਾਂ ਦੇ ਵਿੱਚ ਪਹਿਲੀ ਉਡਾਣ ਬੁੱਧਵਾਰ ਤੜਕੇ ਹੈਮਿਲਟਨ ਓਨਟਾਰੀਓ ਤੋਂ ਐਬਸਫੋਰਡ BC ਤੱਕ ਭਰਨ ਜਾ ਰਹੀ ਹੈ। ਸਬੂਪ ਦੇ ਪ੍ਰੈਜ਼ੀਡੈਂਟ ਸਟੀਫਨ ਗ੍ਰੀਨਵੇ ਨੇ ਆਖਿਆ ਹੈ ਕਿ ਉਹਨਾਂ ਨੂੰ ਕੈਨੇਡਾ ਆਇਆਂ 4 ਮਹੀਨੇ ਹੋ ਚੁੱਕੇ ਨੇ ਅਤੇ ਉਹਨਾਂ ਦਾ ਮੰਨਣਾ ਹੈ ਕਿ ਕੈਨੇਡਾ ਵਿੱਚ ਮੌਕਿਆਂ ਦੀ ਕੋਈ ਵੀ ਕਮੀ ਨਹੀਂ ਹੈ। ਗ੍ਰੀਨਵੇ ਮੂਲ ਰੂਪ ਦੇ ਵਿੱਚ ਆਸਟ੍ਰੇਲੀਆਈ ਨਾਗਰਿਕ ਹਨ ਅਤੇ ਉਹ ਜਾਪਾਨ ਦੀ ਕਿਫਾਇਤੀ 에ਅਰਲਾਈਨ ਪੀਚ, ਵਰਜਨ ਬਲੂ, ਵਰਜਨ ਐਟਲਾਂਟਿਕ ਅਤੇ ਕਾਤਾਂਸ ਦੇ ਵਿੱਚ ਕਈ ਐਗਜ਼ੈਕਟਿਵ ਅਹੁਦਿਆਂ ਉੱਤੇ ਰਹਿ ਚੁੱਕੇ ਨੇ। ਸਬੂਬ 6ਵੀਂ 에ਅਰਲਾਈਨਸ ਹੈ ਜਿਸ ਦੇ ਨਾਲ ਉਹ ਕੰਮ ਕਰਨਾ ਚਾਹੁੰਦੇ ਨੇ। ਉਹਨਾਂ ਆਖਿਆ ਹੈ ਕਿ ਕਿਫਾਇਤੀ ਸਫ਼ਰ ਦੇਣ ਵਾਲੀਆਂ ਕੰਪਨੀਆਂ ਦੇ ਵਿੱਚ ਮੁਕਾਬਲੇਬਾਜ਼ੀ ਅਗਲੇ 12 ਮਹੀਨਿਆਂ ਵਿੱਚ ਹੋਰ ਵਧੇਗੀ। ਸਬੂਬ, ਫਲੇਅਰ ਅਤੇ ਹੋਰ 에ਅਰਲਾਈਨਸ ਰੋਜ਼ਾਨਾ ਸਫ਼ਰ ਕਰਨ ਵਾਲੇ ਕੈਨੇਡੀਅਨ ਨੂੰ ਭਰਮਾਉਣ ਦੇ ਲਈ ਇੱਕ ਤਰ੍ਹਾਂ ਦੇ ਹੱਥ ਕੰਡੇ ਵਰਤ ਰਹੀਆਂ ਨੇ। ਸਬੂਬ ਦਾ ਕਹਿਣਾ ਹੈ ਕਿ ਨੈਸ਼ਨਲ 에ਅਰਲਾਈਨ ਤੋਂ ਉਹਨਾਂ ਦਾ ਕਿਰਾਇਆ 30 ਤੋਂ 40% ਘੱਟ ਹੋਣਾ ਚਾਹੀਦਾ ਹੈ, ਤਾਂ ਹੀ ਕੋਈ ਗ੍ਰਾਹਕ ਉਹਨਾਂ ਦੇ ਕੋਲ ਆਵੇਗਾ। ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਾਨਿਚ ਦੇ ਵਿੱਚ ਬੱਚਿਆਂ ਨੂੰ ਬੁਲਿੰਗ ਤੋਂ ਬਚਾਉਣ ਦੀ ਸਮਾਜ ਸੇਵਾ ਕਰ ਰਹੀ ਪੰਜਾਬਣ ਸੁਮਨ ਵਿਰਕ ਦੀ ਸਾਹ ਨਲੀ ਦੇ ਵਿੱਚ ਖਾਣਾ ਫਸਣ ਕਾਰਨ ਉਸ ਦੀ ਮੌਤ ਹੋ ਗਈ। 58 ਸਾਲਾ ਸੁਮਨ ਅਤੇ ਉਹਨਾਂ ਦੇ ਪਤੀ ਮਨਜੀਤ ਵਿਰਕ ਬੱਚਿਆਂ ਨੂੰ ਬੁਲਿੰਗ ਤੋਂ ਬਚਾਉਣ ਦੇ ਲਈ ਜਾਗਰੂਕਤਾ ਰੈਲੀਆਂ ਕਰਦੇ ਸਨ, ਕਿਉਂਕਿ ਉਹਨਾਂ ਦੀ ਧੀ ਰੀਨਾ ਵਿਰਕ ਦੀ ਮੌਤ ਵੀ ਇਸੇ ਕਾਰਨ ਹੋਈ ਸੀ। ਉਹਨਾਂ ਦੇ ਪਰਿਵਾਰ ਨੇ ਦੱਸਿਆ ਕਿ 3 ਦਿਨ ਪਹਿਲਾਂ ਉਹ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਲਈ ਗਏ ਸਨ ਅਤੇ ਇਸੇ ਦੌਰਾਨ ਸੁਮਨ ਦੀ ਸਾਹ ਨਲੀ ਵਿੱਚ ਖਾਣਾ ਫਸ ਗਿਆ ਅਤੇ ਉਸ ਨੂੰ ਹੱਥੋਂ ਛਿੜ ਗਿਆ। ਪਰਿਵਾਰ ਸੁਮਨ ਦੀ ਹਾਲਤ ਦੇਖ ਕੇ ਉਸ ਨੂੰ ਹਸਪਤਾਲ ਲੈ ਗਿਆ। ਇੱਥੇ ਡਾਕਟਰਾਂ ਨੇ ਉਹਨਾਂ ਦੀ ਦੱਸਿਆ ਕਿ ਖਾਣਾ ਸੁਮਨ ਦੀ ਸਾਹ ਨਲੀ ਵਿੱਚ ਫਸ ਗਿਆ, ਜਿਸ ਕਾਰਨ ਉਸ ਦਾ ਦਿਮਾਗ ਸੁੰਨ ਹੋ ਗਿਆ। ਇਲਾਜ ਦੌਰਾਨ ਉਸਨੇ ਦਮ ਤੋੜ ਦਿੱਤਾ ਸੀ। ਸੁਮਨ ਇੱਕ ਬਹਾਦਰ ਮਾਂ ਸੀ ਜਿਸ ਨੇ ਆਪਣੀ ਧੀ ਦੀ ਮੌਤ ਮਗਰੋਂ ਹੋਰਾਂ ਬੱਚਿਆਂ ਨੂੰ ਬਚਾਉਣ ਲਈ ਜਾਗਰੂਕਤਾ ਮੁਹਿੰਮ ਛੇੜ ਦਿੱਤੀ ਸੀ। ਸਾਲ 1997 ਵਿੱਚ 14 ਨਵੰਬਰ ਦੇ ਦਿਨ ਵਿਕਟੋਰੀਆ ਏਰੀਆ ਪੂਲ ਉੱਤੇ ਸੁਮਨ ਅਤੇ ਮਨਜੀਤ ਦੀ ਧੀ ਰੀਨਾ ਨੂੰ ਟੀਨਏਜਰ ਦੇ ਇੱਕ ਗਰੁੱਪ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਸੀ। ਜਦ ਰੀਨਾ ਉੱਥੋਂ ਉਹਨਾਂ ਬਦਮਾਸ਼ਾਂ ਕੋਲੋਂ ਬਚ ਕੇ ਦੌੜੀ ਤਾਂ ਗਰੁੱਪ ਦੇ ਵਿੱਚ ਸ਼ਾਮਲ 2 ਕੁੜੀਆਂ ਨੇ ਪਾਣੀ ਦੇ ਵਿੱਚ ਰੀਨਾ ਦਾ ਸਿਰ ਡੁਬੋ ਕੇ ਉਸ ਨੂੰ ਮਾਰਿਆ ਸੀ। ਇਸ ਪਰਿਵਾਰ ਨੇ ਧੀ ਨੂੰ ਇਨਸਾਫ ਦਿਵਾਉਣ ਲਈ ਕਈ ਮੁਸ਼ਕਲਾਂ ਝੱਲੀਆਂ ਤੇ ਹੋਰ ਲੋਕਾਂ ਨੂੰ ਵੀ ਸੁਚੇਤ ਕੀਤਾ ਸੀ। ਉਹ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੰਦੇ ਸਨ ਕਿ ਸਾਨੂੰ ਸਭ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ ਅਤੇ ਕਦੇ ਕਿਸੇ ਦੀ ਜਾਨ ਨੂੰ ਖਤਰੇ ਵਿੱਚ ਨਹੀਂ ਪਾਉਣਾ ਚਾਹੀਦਾ। ਪਿਛਲੇ ਸਾਲ ਨਵੰਬਰ ਮਹੀਨੇ ਰੀਨਾ ਦੀ 20ਵੀਂ ਵਰਸੀ ਉੱਤੇ ਉਸ ਦੀ ਮਾਂ ਸੁਮਨ ਸ਼ਾਮਲ ਨਹੀਂ ਹੋ ਸਕੀ ਸੀ ਕਿਉਂਕਿ ਉਸ ਦੀ ਸਿਹਤ ਖਰਾਬ ਸੀ। ਇਸ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਉਹ ਤਾਂ ਪਹਿਲਾਂ ਹੀ ਰੀਨਾ ਦੀ ਮੌਤ ਦਾ ਦੁੱਖ ਨਹੀਂ ਭੁਲਾ ਸਕੇ ਸਨ ਅਤੇ ਹੁਣ ਰੀਨਾ ਦੀ ਮਾਂ ਸੁਮਨ ਦੀ ਮੌਤ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇੱਥੇ ਰਹਿ ਰਹੇ ਪੰਜਾਬੀ ਭਾਈਚਾਰੇ ਦੇ ਵਿੱਚ ਦੁੱਖ ਦੀ ਲਹਿਰ ਹੈ। ਕੈਨੇਡਾ ਦੇ ਸ਼ਹਿਰ ਟੋਰਾਂਟੋ ਵਿੱਚ ਪਿਛਲੇ ਮਹੀਨੇ ਲਾਪਤਾ ਹੋਈ PhD ਦੀ ਵਿਦਿਆਰਥਣ ਦੀ ਲਾਸ਼ ਨਿਆਗਰਾ ਰੀਜਨ ਤੋਂ ਮਿਲੀ ਹੈ। ਇਹ ਜਾਣਕਾਰੀ ਸਥਾਨਕ ਪੁਲਿਸ ਨੇ ਦਿੱਤੀ ਹੈ। ਜਾਣਕਾਰੀ ਮੁਤਾਬਕ 30 ਸਾਲਾ ਜ਼ਾਵੀਆ ਅਫਜ਼ਲ ਤਕਰੀਬਨ ਸਵਾ ਮਹੀਨੇ ਤੋਂ ਲਾਪਤਾ ਸੀ। ਉਹ ਸਾਊਥ ਏਸ਼ੀਅਨ ਮੂਲ ਦੀ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ ਜ਼ਾਵੀਆ ਅਫਜ਼ਲ ਦੀ ਲਾਸ਼ ਲੇਕ ਓਨਟਾਰੀਓ ਦੇ ਵਿੱਚੋਂ ਮਿਲੀ ਸੀ। ਉਹਨਾਂ ਇਹ ਵੀ ਦੱਸਿਆ ਹੈ ਕਿ ਉਸ ਦੀ ਮੌਤ ਸ਼ੱਕੀ ਨਹੀਂ ਲੱਗ ਰਹੀ। ਯਾਰਕ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਯਾਰਕ ਯੂਨੀਵਰਸਿਟੀ ਵਿੱਚ ਪੜ੍ਹਨ ਵਾਲੀ ਅਫਜ਼ਲ ਨੂੰ ਆਖਰੀ ਵਾਰੀ
10 ਮਈ ਨੂੰ ਟੋਰਾਂਟੋ ਦੇ ਉੱਤਰ ਦੇ ਵਿੱਚ ਵੇਖਿਆ ਗਿਆ ਸੀ। ਇਸ ਮਗਰੋਂ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਸਨ। ਅਫਜ਼ਲ ਦੇ ਭਰਾ ਮੁਤਾਬਕ 100 ਤੋਂ ਵੀ ਵੱਧ ਲੋਕ ਅਫਜ਼ਲ ਦੀ ਭਾਲ ਦੇ ਵਿੱਚ ਸ਼ਾਮਲ ਹੋਏ ਸਨ, ਪਰ ਹੁਣ ਸਭ ਦੀਆਂ ਆਸਾਂ ਟੁੱਟ ਚੁੱਕੀਆਂ ਨੇ। ਲਾਪਤਾ ਹੋਈ ਅਫਜ਼ਲ ਨੂੰ ਲੱਭਣ ਦੇ ਲਈ ਪੂਰੇ ਟੋਰਾਂਟੋ ਦੇ ਵਿੱਚ ਲਗਭਗ 15,000 ਪੋਸਟਰ ਲਗਾਏ ਗਏ ਸਨ। ਅਫਜ਼ਲ ਦੇ ਭਰਾ ਨੇ ਦੱਸਿਆ ਹੈ ਕਿ ਉਹ ਬਹੁਤ ਚੰਗੀ ਕੁੜੀ ਸੀ ਅਤੇ ਉਸਨੇ ਕਦੇ ਵੀ ਕਿਸੇ ਦਾ ਵਿਰੋਧ ਨਹੀਂ ਕੀਤਾ ਸੀ। ਨਿਆਗਰਾ ਰੀਜਨ ਪੁਲਿਸ ਦੇ ਬੁਲਾਰੇ ਕਾਂਸਟੇਬਲ ਫਿਲਿਪ ਨੇ ਕਿਹਾ ਹੈ ਕਿ ਇੱਕ ਲਾਸ਼ ਵੈਲਲੈਂਡ ਕੈਨਲ ਤੋਂ 22 ਕਿਲੋਮੀਟਰ ਦੂਰ ਲੇਕ ਓਨਟਾਰੀਓ ਦੇ ਵਿੱਚੋਂ ਮਿਲੀ ਸੀ। ਜਦ ਇਸ ਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਪਤਾ ਲੱਗਿਆ ਕਿ ਅਫਜ਼ਲ ਦੀ ਲਾਸ਼ ਹੈ। ਅਫਜ਼ਲ ਦੀ ਮੌਤ ਦੀ ਖਬਰ ਮਿਲਦਿਆਂ ਹੀ ਉਸ ਦਾ ਪਰਿਵਾਰ, ਰਿਸ਼ਤੇਦਾਰ ਅਤੇ ਦੋਸਤ ਉਦਾਸ ਹਨ। ਉਹਨਾਂ ਦੀਆਂ ਉਮੀਦਾਂ ਟੁੱਟ ਗਈਆਂ ਨੇ। ਉਸ ਦੇ ਇੱਕ ਰਿਸ਼ਤੇਦਾਰ ਅਤੇ ਦੋਸਤ ਫੇਸਬੁੱਕ ਅਤੇ ਟਵਿੱਟਰ ਉੱਤੇ ਅਫਜ਼ਲ ਦੇ ਨਾਂ ਭਾਵੁਕ ਸੰਦੇਸ਼ ਲਿਖ ਰਹੇ ਨੇ। ਸੋ ਫਿਲਹਾਲ ਇੱਥੇ ਰੁਕ ਲੈਂਦੇ ਹਾਂ ਛੋਟੇ ਜਿਹੇ ਬ੍ਰੇਕ ਲਈ। ਬ੍ਰੇਕ ਤੋਂ ਬਾਅਦ ਜਲਦ ਹਾਜ਼ਰ ਹੋਵਾਂਗੇ। ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰ ਮੁੜ ਸਵਾਗਤ ਹੈ। ਅਮਰੀਕਾ ਨੇ ਬੁੱਧਵਾਰ ਨੂੰ ਖੁਦ ਨੂੰ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਪਰਿਸ਼ਦ ਤੋਂ ਵੱਖ ਹੋਣ ਦਾ ਐਲਾਨ ਕਰ ਦਿੱਤਾ ਹੈ, ਜੋ ਕਿ ਕਾਫੀ ਹੈਰਾਨੀਵਾਚਕ ਕਦਮ ਜਾਪ ਰਿਹਾ ਹੈ। ਇਸ ਮਾਮਲੇ ਉੱਤੇ ਅਮਰੀਕੀ ਅਧਿਕਾਰੀਆਂ ਨੇ ਆਪਣੀ ਸਫਾਈ ਵੀ ਦਿੱਤੀ ਹੈ। ਅਮਰੀਕਾ ਨੇ ਸੰਗਠਨ ਦੇ ਮੈਂਬਰਾਂ ਦੇ ਪਖੰਡ ਲਈ ਉਹਨਾਂ ਦੀ ਆਲੋਚਨਾ ਕੀਤੀ ਅਤੇ ਨਾਲ ਹੀ ਇਜ਼ਰਾਈਲ ਵਿਰੁੱਧ ਬਹੁਤ ਕਠੋਰਤਾ ਨਾਲ ਭੇਦਭਾਵ ਕਰਨ ਦਾ ਦੋਸ਼ ਲਗਾਇਆ ਹੈ। ਸੰਯੁਕਤ ਰਾਸ਼ਟਰ ਵਿੱਚ ਅਮਰੀਕਾ ਦੀ ਰਾਜਦੂਤ ਨਿੱਕੀ ਹੈਲੀ ਨੇ ਵਾਸ਼ਿੰਗਟਨ ਵਿੱਚ ਵਿਦੇਸ਼ ਮੰਤਰੀ ਮਾਈਕ ਪੋਂਪੀਓ ਨਾਲ ਮਿਲ ਕੇ ਇਹ ਐਲਾਨ ਕੀਤਾ। Secretary Pompeo for his friendship and his partnership and his leadership as we move forward on these issues. 1 year ago, I traveled to the United Nations Human Rights Council in Geneva. On that occasion, I outlined the U.S. priorities for advancing human rights, and I declared our intent to remain a part of the Human Rights Council if essential reforms were achieved. These reforms were needed in order to make the Council a serious advocate for human rights. For too long, the Human Rights Council has been a protector of human rights abusers and a cesspool of political bias. Regrettably, it is now clear that our call for reform was not heeded. Human rights abusers continue to serve on and be elected to the Council. The world's most inhumane regimes continue to escape scrutiny, and the Council continues politicizing and scapegoating of countries with positive human rights records in an attempt to distract from the abusers in their ranks. Therefore, as we said we would do a year ago, if we did not see any progress, the United States is officially withdrawing from the UN Human Rights Council. In doing so, I want to make it crystal clear that this step is not a retreat from human rights commitments. On the contrary, we take this step because our commitment does not allow us to remain a part of a hypocritical and self-serving organization that makes a mockery of human rights. We did not make this decision lightly. When this administration began 17 months ago, we were well aware of the enormous flaws in the Human Rights Council. We could have withdrawn immediately. We did not do that. Instead, we made a good faith effort to resolve the problems. We met with ambassadors of over a dozen countries in Geneva. Last September, in President Trump's speech before the UN General Assembly, he called for member states to support Human Rights Council reform. During High Level Week last year, we led a session on Human Rights Council reform co-hosted by the British and Dutch foreign ministers and more than 40 other countries. Our efforts continued all through this year in New York.
where my team met with more than 125 member states and circulated draft texts. Almost every country we met with agrees with us, in principle and behind closed doors, that the Human Rights Council needs major, dramatic, systemic changes. Yet no other country has had the courage to join our fight. Meanwhile, the situation on the Council has gotten worse, not better. One of our central goals was to prevent the world's worst human rights abusers from gaining Human Rights Council membership. What happened? In the past year, the Democratic Republic of Congo was elected as a member. The DRC is widely known to have one of the worst human rights records in the world. Even as it was being elected to membership in the Human Rights Council, mass graves continued to be discovered in the Congo. Another of our goals was to stop the Council from protecting the world's worst human rights abusers. गौरतलब है कि हैली ਵੱਲੋਂ ਇਸ ਐਲਾਨ ਤੋਂ ਪਹਿਲਾਂ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਪਰਿਸ਼ਦ ਦੇ ਇੱਕ ਸੀਨੀਅਰ ਅਧਿਕਾਰੀ ਨੇ ਅਮਰੀਕਾ ਮੈਕਸੀਕੋ ਸੀਮਾ ਤੇ ਪ੍ਰਵਾਸੀਆਂ ਨੂੰ ਉਹਨਾਂ ਦੇ ਬੱਚਿਆਂ ਤੋਂ ਵੱਖ ਕਰਨ ਦੀ ਅਮਰੀਕੀ ਨੀਤੀ ਦੀ ਆਲੋਚਨਾ ਕੀਤੀ ਸੀ। ਹੈਲੀ ਨੇ ਕਿਹਾ ਕਿ ਪਰਿਸ਼ਦ ਨੂੰ ਮਨੁੱਖੀ ਅਧਿਕਾਰਾਂ ਦੇ ਪ੍ਰਤੀ ਗੰਭੀਰ ਬਣਾਉਣ ਲਈ ਇਹ ਸੁਧਾਰ ਜ਼ਰੂਰੀ ਹੈ। ਉਹਨਾਂ ਕਿਹਾ ਕਿ ਲੰਬੇ ਸਮੇਂ ਤੋਂ ਮਨੁੱਖੀ ਅਧਿਕਾਰ ਪਰਿਸ਼ਦ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਵਾਲਿਆਂ ਦਾ ਗਾਰਡੀਅਨ ਰਿਹਾ ਹੈ ਅਤੇ ਸਿਆਸੀ ਭੇਦਭਾਵ ਦਾ ਗੜ੍ਹ ਬਣਦਾ ਜਾ ਰਿਹਾ ਹੈ। ਦੁੱਖ ਦੀ ਗੱਲ ਹੈ ਕਿ ਹੁਣ ਇਹ ਸਪਸ਼ਟ ਹੋ ਗਿਆ ਹੈ ਕਿ ਸੁਧਾਰ ਦੀ ਸਾਡੀ ਅਪੀਲ ਨਹੀਂ ਸੁਣੀ ਜਾ ਰਹੀ। What happened? The Council would not even have a meeting on the human rights conditions in Venezuela. Why? Because Venezuela is a member of the Human Rights Council, as is Cuba, as is China. Similarly, the Council failed to respond in December and January when the Iranian regime killed and arrested hundreds of citizens simply for expressing their views. When a so-called Human Rights Council cannot bring itself to address the massive abuses in Venezuela and Iran, and it welcomes the Democratic Republic of Congo as a new member, the Council ceases to be worthy of its name. Such a council, in fact, damages the cause of human rights. And then, of course, there is the matter of the chronic bias against Israel. Last year, the United States made it clear that we would not accept the continued existence of Agenda Item 7, which singles out Israel in a way that no other country is singled out. ਹਾਲਾਂਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸੀਨੀਅਰ ਡਿਪਲੋਮੈਟ ਪੋਂਪੀਓ ਅਤੇ ਹੈਲੀ ਦੋਹਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਮਰੀਕੀ ਮਨੁੱਖੀ ਅਧਿਕਾਰਾਂ ਦੀ ਵਕਾਲਤ ਕਰਨ ਵਿੱਚ ਸਭ ਤੋਂ ਅੱਗੇ ਰਹੇਗਾ, ਪਰ ਬਹੁਤ ਸਾਰੇ ਲੋਕਾਂ ਲਈ ਇਹ ਗਲੋਬਲ ਸੰਗਠਨ ਅਤੇ ਬਹੁਪੱਖੀ ਕੂਟਨੀਤੀ ਦੇ ਪ੍ਰਤੀ ਟਰੰਪ ਦੀ ਨਫ਼ਰਤ ਦਰਸਾਉਣ ਵਾਲਾ ਫੈਸਲਾ ਹੋਵੇਗਾ। ਅਮਰੀਕਾ ਵੱਲੋਂ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਪਰਿਸ਼ਦ ਵਿੱਚੋਂ ਬਾਹਰ ਹੋਣ ਦਾ ਐਲਾਨ ਕਰਨ ਉੱਤੇ ਸੰਯੁਕਤ ਰਾਸ਼ਟਰ ਨੇ ਨਿਰਾਸ਼ਾ ਪ੍ਰਗਟ ਕੀਤੀ ਹੈ। ਸੰਯੁਕਤ ਰਾਸ਼ਟਰ ਨੇ ਕਿਹਾ ਹੈ ਕਿ ਅਮਰੀਕਾ ਨੂੰ ਬਾਹਰ ਹੋਣ ਦੀ ਥਾਂ ਦੁਨੀਆ ਵਿੱਚ ਹੋ ਰਹੇ ਮਨੁੱਖੀ ਅਧਿਕਾਰਾਂ ਦੇ ਉਲੰਘਣਾ ਨੂੰ ਵੇਖਦਿਆਂ ਹੋਇਆਂ ਹੋਰ ਮਜ਼ਬੂਤੀ ਨਾਲ ਕੰਮ ਕਰਨਾ ਚਾਹੀਦਾ ਹੈ। ਉਹਨਾਂ ਨੇ ਅਮਰੀਕੀ ਰਾਜਦੂਤ ਨਿੱਕੀ ਹੈਲੀ ਦੀ ਘੋਸ਼ਣਾ ਨੂੰ ਨਿਰਾਸ਼ਾਜਨਕ ਦੱਸਿਆ ਹੈ, ਜਿਸ ਵਿੱਚ ਨਿੱਕੀ ਨੇ ਕਿਹਾ ਸੀ ਕਿ ਅਮਰੀਕਾ ਮਨੁੱਖੀ ਅਧਿਕਾਰ ਪਰਿਸ਼ਦ ਵਿੱਚੋਂ ਬਾਹਰ ਹੋ ਗਿਆ ਹੈ। ਸੰਯੁਕਤ ਰਾਸ਼ਟਰ ਦੇ ਉੱਚ ਅਧਿਕਾਰੀ ਜ਼ੈਦ ਰਾਦ ਅਲ ਹੁਸੈਨ ਨੇ ਕਿਹਾ ਹੈ ਕਿ ਦੁਨੀਆ ਦੇ ਹੋ ਰਹੇ ਮਨੁੱਖੀ ਅਧਿਕਾਰ ਉਲੰਘਣਾ ਨੂੰ ਦੇਖਦੇ ਹੋਏ ਅਮਰੀਕਾ ਨੂੰ ਬਾਹਰ ਹੋਣ ਦੀ ਥਾਂ ਆਪਣਾ ਸਹਿਯੋਗ ਹੋਰ ਵਧਾਉਣਾ ਚਾਹੀਦਾ ਹੈ। ਜ਼ੈਦ ਨੇ ਸੋਮਵਾਰ ਨੂੰ 47 ਮੈਂਬਰੀ ਪਰਿਸ਼ਦ ਨੂੰ ਦਿੱਤੇ ਗਏ ਆਪਣੇ ਭਾਸ਼ਣ ਦੇ ਵਿੱਚ ਕਿਹਾ ਹੈ ਕਿ ਅਮਰੀਕਾ ਦੀ ਮੈਕਸੀਕੋ ਸਰਹੱਦ ਉੱਤੇ ਦਸਤਾਵੇਜ਼ਾਂ ਦੀ ਕਮੀ ਕਾਰਨ ਬੱਚਿਆਂ ਨੂੰ ਉਹਨਾਂ ਦੇ ਮਾਂ-ਬਾਪ ਤੋਂ ਵੱਖ ਕੀਤਾ ਜਾ ਰਿਹਾ ਹੈ। ਇਸ ਲਈ ਉਹਨਾਂ ਅਪੀਲ ਕੀਤੀ ਹੈ ਕਿ ਇਸ ਨੀਤੀ ਨੂੰ ਖਤਮ ਕਰਨਾ ਚਾਹੀਦਾ ਹੈ। ਦੱਸਣਯੋਗ ਹੈ ਕਿ ਅਮਰੀਕਾ ਮਨੁੱਖੀ ਅਧਿਕਾਰ ਪਰਿਸ਼ਦ ਵਿੱਚ ਸੁਧਾਰ ਨਾ ਹੋਣ ਕਾਰਨ ਲੰਮੇ ਸਮੇਂ ਤੋਂ ਬਾਹਰ ਹੋਣ ਦੀ ਧਮਕੀ ਦਿੰਦਾ ਆਇਆ ਹੈ। ਅਮਰੀਕਾ ਦਾ ਦੋਸ਼ ਹੈ ਕਿ 47 ਮੈਂਬਰੀ ਵਾਲੀ ਇਹ ਪਰਿਸ਼ਦ ਇਜ਼ਰਾਈਲ ਵਿਰੋਧੀ ਹੈ। ਅਮਰੀਕਾ ਦੇ ਵਿਦੇਸ਼ ਮੰਤਰੀ ਮਾਈਕ ਪੋਂਪੀਓ ਤੇ ਸੰਯੁਕਤ ਰਾਸ਼ਟਰ ਦੇ ਵਿੱਚ ਅਮਰੀਕਾ ਦੀ ਰਾਜਦੂਤ ਨਿੱਕੀ ਹੈਲੀ ਨੇ ਇਸ ਗੱਲ ਦੀ ਘੋਸ਼ਣਾ ਕੀਤੀ ਸੀ। In the United States, I'm deeply concerned by recently adopted policies which punish children for their parents' actions. In the past 6 weeks, nearly 2,000 children have been forcibly separated from their parents. The American Association of Pediatrics has called this cruel practice government-sanctioned child abuse, which may cause irreparable harm with lifelong consequences. The thought
that any state would seek to deter parents by inflicting such abuse on children is unconscionable. I call on the United States to immediately end the practice of forcible separation of these children, and I encourage the government to at last ratify the Convention on the Rights of the Child in order to ensure that the fundamental rights of all children, whatever their administrative status, will be at the center of all domestic laws and policies. ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੈਨੇਡਾ ਉੱਤੇ ਫਿਰ ਸਾਧਿਆ ਨਿਸ਼ਾਨਾ, ਕਿਹਾ ਸਰਹੱਦ ਉੱਤੇ ਲੋਕ ਕਰਦੇ ਹਨ ਵੋਟਾਂ ਦੀ ਤਸਕਰੀ। ਕੈਨੇਡਾ ਦੇ ਸੂਬੇ ਸਸਕੈਚੇਵਾਨ ਦੇ ਵਿੱਚ ਹਾਕੀ ਖਿਡਾਰੀਆਂ ਦੀ ਬੱਸ ਦੀ ਟੱਕਰ ਸੈਮੀ ਟਰੱਕ ਨਾਲ ਹੋਣ ਦਾ ਮਾਮਲਾ ਘਟਨਾ ਨੂੰ ਯਾਦ ਕਰਦਿਆਂ ਹੋਇਆਂ ਪੀੜਤ ਲਾਸ ਵੇਗਾਸ ਦੇ ਵਿੱਚ ਰੱਖੇ ਪ੍ਰੋਗਰਾਮ ਅੰਦਰ ਹੋਏ ਸ਼ਾਮਲ। ਯੂਨੀਵਰਸਿਟੀ ਆਫ ਗੁਏਲਫ ਦੀਆਂ ਸਾਰੀਆਂ ਮਹਿਲਾ ਫੈਕਲਟੀ ਮੈਂਬਰਸ ਦੀ ਤਨਖਾਹ ਦੇ ਵਿੱਚ ਕੀਤਾ ਗਿਆ ਵਾਧਾ, ਸੈਂਕੜੇ ਔਰਤਾਂ ਨੂੰ ਮਿਲੇਗਾ ਲਾਭ। ਅਮਰੀਕਾ ਵੱਲੋਂ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਪ੍ਰੀਸ਼ਦ ਵਿੱਚੋਂ ਬਾਹਰ ਹੋਣ ਉੱਤੇ ਸੰਯੁਕਤ ਰਾਸ਼ਟਰ ਨੇ ਪ੍ਰਗਟਾਈ ਚਿੰਤਾ। ਸੋ ਇਸ ਦੇ ਨਾਲ ਹੀ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।